ਅਸ਼ਕਾਲ ਜੀ ਸੰਧੂ ਡੇਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਮਿੱਤਰੋ ਅੱਜ ਆਪਾਂ ਪਹੁੰਚ ਗਏ ਪਿੰਡ ਟੱਲੇਵਾਲ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਜਦੋਂ ਆਪਾਂ ਬਰਨਾਲੇ ਤੋਂ ਮੋਗਾ ਰੋਡ ਮੇਨ ਹਾਈਵੇ ਜਾਂਦੇ ਹਾਂ ਤਾਂ ਉੱਥੋਂ ਸੜਕ ਪਾਟਦੀ ਹੈ ਪਿੰਡ ਟੱਲੇਵਾਲ ਨੂੰ ਇੱਕ ਸੱਜਣ ਦੀਆਂ ਦਿਖਾਵਾਂਗੇ ਚਾਰ ਝੋਟੀਆਂ ਨੇ ਚਾਰ ਝੋਟੀਆਂ 'ਚੋਂ ਜੇ ਮੈਂ ਤੁਹਾਨੂੰ ਕਹਾਂ ਇੱਕ ਝੋਟੀ ਜਿਹੜੀ 15-16 ਤੋਂ ਪਲੱਸ ਜੇ ਤੁਸੀਂ ਚੰਗੀ ਸੇਵਾ ਨਾਲ 20 ਕਿਲੋ ਵੀ ਜਾ ਸਕਦੇ ਜਿਹੜਾ ਉਹਦਾ ਲਿਬਾਸ ਹੈ ਅਤੇ ਅੱਜੇ ਸਵੇਰ ਸੂਈ ਹੈ ਉਹਦੀ ਵੀ ਲਵਾਂਗੇ ਜਾਣਕਾਰੀ ਤਿੰਨ ਝੋਟੀਆਂ ਥੋੜ੍ਹੇ ਜਿਹੇ ਦਰਮਿਆਨੇ ਰੇਟ ਦੀਆਂ ਨੇ 1 ਲੱਖੋਂ ਬਾਹਰ ਚੱਲੂਗੀ ਅਤੇ ਸਾਰੀਆਂ ਦੀ ਡਿਟੇਲ ਲੈ ਲਾਂਗੇ ਆਪਾਂ ਅਤੇ ਆ ਜਾਓ ਬਾਈ ਨਾਲ ਮਿਲਾਉਂਦੇ ਹਾਂ ਲੈਂਦੇ ਹਾਂ ਸਾਰੀ ਜਾਣਕਾਰੀ ਅਤੇ ਸਾਰੀ ਗੱਲਬਾਤ ਕਰਵਾਵਾਂਗੇ ਅਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਅਤੇ ਲਾਈਕ ਇੱਥੇ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਆ ਜਾਓ ਮਿਲਾਉਂਦੇ ਹਾਂ ਬਾਈ ਨਾਲ ਮਿਲਾਉਂਦੇ ਠੀਕ ਹੈ ਠੀਕ ਹੈ ਬਾਈ ਵਧੀਆ ਕਾਰੋਬਾਰ ਪਹਿਲਾਂ ਨਾਮ ਦੱਸ ਦੇ ਬਾਈ ਨਾਮ ਜਗਿੰਦਰ ਸਿੰਘ ਬਾਈ ਪਿੰਡ ਟੱਲੇਵਾਲ ਖੁਰਦ ਜ਼ਿਲ੍ਹਾ ਬਰਨਾਲਾ ਅੱਛਾ ਟੱਲੇਵਾਲ ਦੋ ਪੈ ਜਾਂਦੇ ਨੇ ਹਾਂ ਦੋ ਪੈ ਜਾਂਦੇ ਖੁਰਦ ਹਾਂ ਖੁਰਦ ਤੇ ਕਲਾ ਨੇੜੇ ਨੇੜੀ ਹੋਣੀ ਹੈ ਨਾ ਨੇੜੇ ਨੇੜੀ ਆ ਜੀ ਠੀਕ ਹੈ ਠੀਕ ਹੈ ਤੇ ਅੱਜ ਫਿਰ ਚਾਰ ਝੋਟੀਆਂ ਦਿਖਾਵਾਂਗੇ ਹਾਂ ਜੀ ਬਾਈ ਅੱਛਾ ਵਪਾਰ ਦਾ ਕੰਮ ਕੀ ਕਰਦੀਆਂ ਨੇ ਬਾਈ ਬਾਈ ਆ ਮੈਂ ਇੱਕ ਦਾ ਘਰ ਦੀ ਆ ਅੱਛਾ ਤਿੰਨ ਵਪਾਰ ਲਾਂ ਚਲੀਆਂ ਅੱਛਾ ਵਪਾਰ ਜ਼ਰੂਰ ਕਰਦਾ ਓਲੇ ਚ ਰੱਖਦੇ ਨਹੀਂ ਤੇ ਇੱਕ ਝੋਟੀ ਜਿਹੜੀ ਉਹ ਘਰ ਦੀ ਸੇਲ ਲਈ ਕਰੀ ਆ ਬਾਈ ਨੇ ਤੇ ਉਹ ਅੱਜ ਹੀ ਸੂਈ ਆ ਹਨਾ ਅੱਜ ਹੀ ਸੂਈ ਆ ਕੇਰਾ ਕੈਮਰਾ ਮਾਰਦੇ ਗੁਰੀ ਉੱਤੇ ਫਿਰ ਆਪਾਂ ਉਧਰਲੀ ਸਾਈਡ ਤੋਂ ਸ਼ੁਰੂ ਕਰਕੇ ਇੱਧਰ ਨੂੰ ਆ ਜਾਾਂਗੇ ਲੈ ਕੇਰਾ ਇਹਦੀ ਦਿਖਾ ਦੇ ਇੱਧਰ ਨੂੰ ਕਰਦੇ ਬਾਈ ਉੱਪਰ ਨੂੰ ਕਰਦੇ ਉੱਪਰ ਨੂੰ ਮੈਂ ਜਾਤ ਕੁਆਲਿਟੀ ਦੀ ਬਾਹਲੀ ਡਬਲ ਆ ਜੇ ਮੈਂ ਤੁਹਾਨੂੰ ਕਹਾਂ ਬਾਕੀ ਤੁਸੀਂ ਆਪ ਜਾਣਕਾਰ ਹੋ ਮੇਰੇ ਨਾਲ ਜ਼ਿਆਦਾ ਸਿਆਣੇ ਤਾਂ ਲੇਵਾ ਦੇਖ ਲਓ ਤੇਰੀ ਜਾਣਕਾਰੀ ਵੀ ਲਵਾਂਗੇ ਆ ਜਾ ਉੱਧਰੋਂ ਆ ਜਾ ਉੱਧਰੋਂ ਸ਼ੁਰੂ ਕਰਾਂਗੇ ਚੰਗੇ ਦੁੱਧ ਰਿਕਾਰਡ ਵਾਲੀ ਹੈ ਬਾਕੀ ਉਹਦੀ ਡਿਟੇਲ ਆਪਾਂ ਲਾਸਟ ਚ ਲਵਾਂਗੇ ਲੈ ਇਹਨੂੰ ਤੋੜ ਦੇ ਬਾਈ ਇੱਕ ਵਾਰ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ ਸੁਰਤੀ ਦੀ ਅਜਮੈਂਟ ਕਰ ਲਿਓ ਤੇ ਬਾਕੀ ਸਾਰਾ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ ਕਿੰਨਾ ਕਿਹਦਾ ਰੇਟ ਕਰਦਾ ਬਾਈ ਕੀ ਗੱਲਬਾਤ ਹੈ ਮੋੜ ਲਿਓ ਜੀ ਬਸ ਮਾੜਾ ਇਹ ਸੂਈ ਹੋਈ ਆ ਬਾਈ ਹਾਂ ਬਾਈ ਸੂਈ ਹੋਈ ਅੱਛਾ ਇਹ ਕਦੋਂ ਸੂਈ ਆ ਬਾਈ ਬਾਈ 10 ਦਿਨਾਂ ਦੀ ਸੂਈ ਵੀ ਆ ਅੱਛਾ 10 ਦਿਨਾਂ ਦੀ ਸੂਈ ਆ ਤੇ ਸਵੇਰ ਦਾ ਟਾਈਮ ਹੈ ਮਿੱਤਰੋ ਜੇ ਮੈਂ ਤੁਹਾਨੂੰ ਹੁਣ ਕਹਾਂ ਵੀ ਖਾਲੀ ਨੇ ਬਿਲਕੁਲ ਮਈਆਂ ਇਹ ਉਹ ਵਪਾਰੀਆਂ ਦਾ ਕੰਮ ਨਹੀਂ ਕਰਾਂ ਜੇ ਹੁੰਦਾ ਚੰਗੇ ਕਾਰੀਗਰ ਦੇ ਉਹੀ ਗੱਲ ਆ ਉਹ ਛੱਡੀਆਂ ਹੋਈਆਂ ਹੁੰਦੀਆਂ ਨੇ ਜਦੋਂ ਮਈਆਂ ਨਾ ਸਵੇਰੀ ਉਹਦਾ ਫਿਰ ਤੁਹਾਨੂੰ ਪਤਾ ਭਰੀਆਂ ਭਰਾਈਆਂ ਫਿਰਦੇ ਹੁੰਦੇ ਨੇ ਇਹ ਥੋੜ੍ਹਾ ਪੋਲ ਪੁਰਾਣ ਥੋੜ੍ਹਾ ਥਾਂ ਲੱਗਦਾ ਕੰਮ ਇਹ ਹਜੇ ਸਵੇਰੇ 9 ਵਜੇ ਦਾ ਟਾਈਮ ਹੈ ਧਾਰਾਂ ਚੋਈਆਂ ਹੋਈਆਂ ਨੇ ਉਹੀ ਗੱਲ ਹੈ ਜਦੋਂ ਖਾਲੀ ਪਸ਼ੂ ਹੁੰਦਾ ਨਾ ਖਾਲੀ ਪਸ਼ੂ ਦਾ ਢੰਗ ਹੋਰ ਹੁੰਦਾ ਅਤੇ ਬਾਕੀ ਤੁਹਾਨੂੰ ਪਤਾ ਜਦੋਂ ਮੰਡੀ ਵਾਲਾ ਕੰਮ ਹੁੰਦਾ ਨਾ ਉਦੋਂ ਸਵੇਰ ਹੀ ਅਗਲਾ ਚੋਂਦੀ ਨਹੀਂ ਅਤੇ ਆਪਾਂ ਸ਼ਾਮ ਨੂੰ ਵੀਡੀਓ ਕਰਦੇ ਹਾਂ ਉਹ ਗੱਲ ਕੁਛ ਹੋਰ ਹੋ ਜਾਂਦੀ ਹੈ ਅਤੇ ਇਹਦੇ ਥੱਲੇ ਹੁਣ ਦੁੱਧ ਕਿੰਨਾ ਤਿਆਰ ਹੈ ਬੇਟੇ ਬਾਈ 9 ਲੀਟਰ ਤਿਆਰ ਆ ਦੁੱਧ 9 ਲੀਟਰ ਚੋਣ ਦਾ ਹਾਂ ਬਾਈ ਅੱਛਾ ਗੱਪ ਮਾਰਨ ਦਾ 12 ਕਹਿ ਦਾਂਗੇ ਆ ਕਹਿਣ ਨੂੰ ਤਾਂ 12 ਕਹਿ ਲੇਗਾ ਫਿਰ ਅਗਲਾ ਆਜੂ ਲੈ ਕੇ ਕੰਡਾ ਹੁਣ ਤਾਂ ਹੱਥ ਕੰਡਾ ਜਿਹਾ ਲਈ ਫਿਰਦੇ ਨੇ ਵਿੱਚ ਬੰਦੇ ਨਾਲ ਤੇ ਇਹ ਕਿੰਨੇ ਦੀ ਦੇ ਦਾਂਗੇ ਬਾਈ ਆਪਾਂ 9 ਲੀਟਰ ਬਾਈ ਲਾਸਟ 80,000 ਤੇ ਦੇ ਦਾਂਗੇ ਮੁੱਲ ਜਿੰਨਾ ਮਰਜ਼ੀ ਕਰ ਲਈ ਅੱਛਾ 10-11 ਲੀਟਰ ਦੇ ਦੂਗੀ ਹੈ ਨਾ 10-11 ਲੀਟਰ ਦੁੱਧ ਦੇ ਦੂ ਬਾਈ ਅੱਛਾ ਮਾਨ ਤਾਨ ਕਰ ਦਾਂਗੇ ਮਾਨ ਤਾਨ ਹੋ ਜੂ ਗੱਲੋਂ ਅੱਛਾ ਮਾਨ ਤਾਨ ਦੇ ਜੱਜਣੋਂ ਕਰ ਦਾਂਗੇ ਦੇਖੋ ਦੂਜਾ ਸੂਆ ਝੋਟੀ ਹੈ ਤੇ ਜੇ ਮੈਂ ਤੁਹਾਨੂੰ ਕਹਾਂ ਵੀ 15 ਕਿਲੋ ਦੇ ਦੂਗੀ ਇਹ 15 ਤਾਂ ਨਹੀਂ ਦਿੰਦੀ ਦੇਖੋ 10 ਕਿਲੋ ਦਾ ਏੜ ਗੇੜ ਦੇ ਜਾਊਗੀ ਤੇ ਰੇਟ ਵੀ ਨਾਰਮਲ 80,000 ਰੁਪਇਆ ਕਰਦਾ ਤੇ ਉਹ ਜੋ ਮਾਨ ਤਾਨ ਹੋ ਜੂਗਾ ਨਵੀਂ ਝੋਟੀ ਹੈ ਬਣਨ ਵਾਲੀ ਚੀਜ਼ ਹੈ ਇਹੋ ਜਿਹੀ ਗੱਲ ਨਹੀਂ ਆਇਆ ਦੂਜੇ ਨੰਬਰ ਤੇ ਆਇਆ ਦੂਜਾ ਨੰਬਰ ਵੀ ਦਿਖਾਉਂਦੇ ਆ ਤੁਹਾਨੂੰ ਇਹ ਵੀ ਮੇਲਾ 1-2 ਦਿਨਾਂ ਦੀ ਸੂਈ ਹੋਈ ਆ ਬਾਈ ਹੈ 2 ਦਿਨਾਂ ਦੀ ਸੂਈ ਵੀ ਆ ਅੱਛਾ 2 ਦਿਨਾਂ ਦੀ ਸੂਈ ਹੈ ਇਹਨੂੰ ਵੀ ਤੋੜ ਦੇ ਬਾਈ ਲੱਖ ਤੋਰੇ ਥੱਲੇ ਵਾਲੀਆਂ ਮੱਝਾਂ ਆਪਣੇ ਚੈਨਲ ਤੇ ਘੱਟੇ ਦੇਖਦੇ ਹੋ ਤੁਸੀਂ ਵਿੱਚ ਬਾਈ ਕਮੈਂਟ ਵੀ ਕਰਦੇ ਨੇ ਵੀ ਲੱਖ ਤੋਂ ਥੱਲੇ ਵਾਲੀ ਵੀ ਦਿਖਾਓ ਲੈ ਇਹ ਲੱਖ ਤੋਂ ਥੱਲੇ ਵਾਲਾ ਪਸ਼ੂ ਨੇ ਦੇਖ ਲਓ ਹੁਣ ਜਿਸ ਕਿਸੇ ਸੱਜਣ ਨੇ ਖਰੀਦਣੀ ਆ ਨਾ ਝੋਲੀ ਵਾਲੀ ਝੋਟੀ ਆ ਵਧੀਆ ਦੁੱਧ ਵਾਲੀ ਮੋੜ ਦੇ ਬਾਈ ਨੇੜੇ ਤੋਂ ਦਿਖਾ ਦੇ ਸਵੇਰੇ 9-9:30 ਵਜੇ ਦਾ ਟਾਈਮ ਹੈ ਇਹੀ ਜੀ ਗੱਲ ਨਹੀਂ ਜੀ ਖਾਲੀ ਨੇ ਖਾਲੀ ਪਸ਼ੂ ਥੋੜ੍ਹਾ ਜਿਹਾ ਜਾ ਘੱਟ ਆਉਂਦਾ ਹੁੰਦਾ ਸਮਝ ਜਿਉਂ ਖਾਲੀ ਦੇਖਣ ਦਾ ਨਾ ਭਰੇ ਹੋਏ ਦੇਖਣ ਦਾ ਅੱਡਾ ਸਵਾਦ ਆ ਉਹੀ ਗੱਲ ਪਰ ਜਦੋਂ ਤੁਸੀਂ ਆ ਕੇ ਨੇੜੇ ਆ ਕੇ ਗਰੰਟੀ ਨਾਲ ਤਸੱਲੀ ਨਾਲ ਲੈ ਜਾਓ ਚੋਣ ਚਬਾਈ ਦੀ ਓਕੇ ਹੋਊਗੀ ਇਹੋ ਜਿਹੀ ਗੱਲ ਨਹੀਂ ਇਹਦਾ ਸੂਆ ਕਿਹੜਾ ਵੱਡੇ ਭਾਈ ਮੇਰੇ ਤੀਜਾ ਸੂਆ ਇਹਦਾ ਅੱਛਾ ਤੀਜਾ ਸੂਆ ਆਪਣੇ ਕੋਲ ਹੀ ਸੂਈ ਆ ਹਾਂਜੀ ਆਪਣੇ ਕੋਲ ਹੀ ਸੂਈ ਆ ਤੇ ਹੁਣ ਇਹਦੇ ਥੱਲੇ ਬੋਲੀ ਕਿੰਨੀ ਤਿਆਰ ਆ ਬੋਲੀ ਵੀਰੇ 10 ਲੀਟਰ ਤਿਆਰ ਆ ਹੁਣ 10 ਲੀਟਰ ਬੋਲੀ ਤਿਆਰ ਆ ਇਹਦੇ ਥੱਲੇ
ਫਿਰ ਤਾਂ ਬਾਜੂ ਹੈ ਨਾ ਕਿਲੋ ਕਿਲੋ ਬਈ 15 ਲੀਟਰ ਦੀ ਮਾਲਕਾਂ ਨੇ ਗਾਰੰਟੀ ਦਿੱਤੀ ਆ ਇਹ ਅੱਛਾ 15 ਨਹੀਂ ਚੱਲ 13 ਤੂਰਾਂ ਦੇ ਦੂ 13 ਤੂਰਾਂ ਦੇ ਦੂ ਜੇ 13 ਤੂਰਾਂ ਲੀਟਰ ਵੀ ਦਿੰਦੀ ਆ ਤਾਂ ਵੀ ਚੰਗੀ ਆ ਤੇ ਇਹ ਕਿੰਨੇ ਦੀ ਛੱਡ ਦਾਂਗੇ ਬਈ ਆਪਾਂ ਇਹ ਵੀਰੇ ਲਾਸਟ ਛੱਡ ਦਾਂਗੇ 70,000 ਦੀ ਅੱਛਾ ਇਹ 70 ਦੀ ਦੇ ਦਾਂਗੇ ਤੇ 70 ਚ ਹੋ ਜੂ ਮਾਨਤਾ ਨਾ ਹੋ ਜੂ ਜੀ ਮੌਕੇ ਤੇ ਹੋ ਜਾਂਦਾ ਮੁੱਲ ਅੱਡ ਚੀਜ਼ ਹੁੰਦੀ ਆ ਜੇ ਮੈਂ ਤੁਹਾਨੂੰ ਕਹਾਂ 70,000 ਕਿਉਂ ਰੇਟ ਬਾਈ ਨੂੰ ਮੈਂ ਆਪਾਂ ਪਹਿਲਾਂ ਕਿਹਾ ਮੈਂ ਦੇਖ ਬਾਈ ਕਰੀ ਉਹਨਾਂ ਕ ਜਿੰਨੇ ਕਿ ਤੂੰ ਉਹੀ ਗੱਲ ਆ ਜੇਬ 'ਚ ਪਾ ਲਏ ਪੈਸੇ ਉਹੀ ਬਾਹਲਾ ਮੁੱਲ ਮੰਗੇ ਦਾ ਵੀ ਕੋਈ ਫਾਇਦਾ ਨਹੀਂ ਕਿਉਂ ਉਹ ਅੱਡ ਗੱਲ ਹੋਈ ਹੈ ਫਿਰ ਤੁਸੀਂ ਵੀ ਜਿੰਨੇ ਕੁ ਰੁਪਈਏ ਓਟ ਦੀ ਆ ਮੈਂ ਉਨੇ ਕੁ ਬਾਈ ਨੇ ਮੰਗੇ ਨੇ 70,000 ਰੁਪਈਆ ਮੁੱਲ ਕਰਿਆ ਕੁੱਲ 10 ਲੀਟਰ ਅੱਜ ਤੁਹਾਨੂੰ ਬਕਾਇਦਾ ਚੋ ਕੇ ਦੇ ਦੂਗਾ ਬਾਕੀ ਤੁਸੀਂ ਹਲੇ ਉਮੀਦ ਹੈਗੀ ਹੈ ਤੋਂ ਵੀ ਕਿਲੋ 2 ਕਿਲੋ ਹੋਰ ਵਧੂਗੀ ਲੈ ਆ ਜਾ ਬਾਕੀ ਨੰਬਰ ਆਪਾਂ ਬਾਈ ਦਾ ਲੈ ਕੇ ਦੇਵਾਂਗੇ ਤੁਹਾਨੂੰ ਇਹ ਮੈਂ ਗੱਬਣਾ ਬਾਈ ਹੈ ਇਹਦਾ ਸੂਆ ਕਿਹੜਾ ਬਾਈ ਇਹਦਾ ਦੂਜਾ ਸੂਆ ਵੀਰੇ ਅੱਛਾ ਇਹਨੂੰ ਵੀ ਤੋੜ ਦੇ ਬਾਈ ਇਹ ਕੱਢਦੀ ਹੈ ਹਲੇ 5-7 ਦਿਨ ਹੈ ਨਾ ਇਹ ਹਜੇ ਥੋੜੀ ਜਿਹੀ ਕੱਚੀ ਜੀ ਆ ਜੇ ਕਹਾਂ 10 ਕੁ ਦਿਨ ਸਾਂਭਣ ਦੀ ਦੇਰ ਹੈ ਚੱਲ ਇੱਧਰ ਨੂੰ ਤੋੜ ਦੇ ਬਾਈ ਇਹ ਜੀ ਹਲੇ ਕੱਢਦੀ ਆ 5-7 ਦਿਨ ਢਿੱਲਾਂ ਢੁੱਲਾਂ ਤੋਂ ਦੱਸਦੀ ਹੈ ਵੀ ਚੰਗੀ ਗੱਲਬਾਤ ਹੋਣ ਵਾਲੀ ਹੈ ਕਿਉਂਕਿ ਇਹ ਲੇਵਾ ਭਰੂਗੀ ਨਾ ਜਦੋਂ 10 ਕੁ ਦਿਨ ਲਊਗੀ ਕੋਈ ਕੱਚੀ ਮੈਂ ਹਲੇ ਉਹ ਸਿੰਗਾਂ ਦੀ ਕੁਆਲਿਟੀ ਕੱਦ ਕਾਠੀ ਦੀ ਚੰਗੀ ਹੈ ਜੇ ਮੈਂ ਕਹਾਂ ਤੁਹਾਨੂੰ ਵੀ ਛੋਟੀ ਜੀ ਆ ਉਹ ਗੱਲ ਵੀ ਨਹੀਂ ਚੰਗੇ ਕੱਦ ਕਾਠਦੇ ਚੰਗੇ ਪਿੰਡਾਂ ਦੇਖੀ ਉਹ ਡਰਦੀ ਹੈ ਸਾਤੋਂ ਕਾਗਜ਼ ਵਰਗਾ ਪਿੰਡ ਹੈ ਇਹਦਾ ਇਹੀ ਜੀ ਗੱਲ ਨਹੀਂ ਦੁੱਧ ਵਾਲੀ ਮੈਂਸ ਕਿੰਨਾ ਕੁ ਦੱਸਿਆ ਬਾਈ ਇਹਦਾ ਦੁੱਧ ਕਿੰਨਾ ਕੁ ਕੱਢ ਦੂਗੀ ਇਹ ਵੀਰੇ 14-15 ਲੀਟਰ ਕੱਢ ਦਿੰਦੀ ਆ ਉਹਦਾ ਅੱਛਾ ਤੇ ਇਹ ਜੇ ਆਪਾਂ ਜਾ ਆਪਣੀ ਕੱਚੀ ਬਿੱਲੀ ਆਈ ਵਿਕਦੀ ਆ ਦੇਖਾ ਤੇ ਹੁਣ ਕਿੰਨੇ ਦੀ ਦੇਵਾਂਗੇ ਤਿਆਰ ਕਰਕੇ ਲੱਗ ਗਿਆ ਇਹ ਦੇਵਾਂਗੇ 1,00,000 ਰੁਪਏ ਦੀ ਜੇ ਤਿਆਰ ਹੋ ਗਈ 1,10,000 ਦੀ ਹੁਣ ਰੇਟ ਜ਼ਿਆਦੇ ਆ ਯਾਰ ਲੱਖ ਜ਼ਿਆਦੇ ਨਹੀਂ ਵੀਰੇ ਦੁੱਧ ਵਾਲੀ ਖਰੀਆ ਮੈਂ ਵਾਲੀ ਖਰੀਆ ਦੁੱਧ ਤਾਂ ਚੱਲ ਜਦੋਂ ਪਾ ਉਹ ਅੱਡ ਗਾ 1,00,000 ਰੁਪਏ ਜ਼ਿਆਦੇ ਆ ਤੁਸੀਂ ਆਪ ਸਿਆਪ ਲੈ ਲੈ ਕੱਚੀ ਬਾਕੀ ਮਾਨਤਾਨ ਕਰ ਦਾਂਗੇ ਜੀ ਕੋਈ ਨਾ ਮਾਨਤਾਨ ਨਾਲ ਚੱਲਣੀ ਨਹੀਂ ਗੱਲ ਚੱਲੂਗੀ ਜੀ ਪੈਸੇ ਲੈਣ ਵਾਲੀ ਗੱਲ ਦੱਸਦੇ ਵੀ ਇੰਨੇ ਆਪਾਂ ਲੈ ਲਾਂਗੇ ਦੇਖਾ ਤੇਰੀ ਵੀ ਅੱਜ ਵਿਕਦੀ ਆ ਕੋਈ ਹੋਰ ਲੈ ਕੇ ਬੰਨ ਲੇਗਾ ਇਹਦੀ ਥਾਂ ਹੋਰ ਵੇਚ ਲੇਗਾ ਉਦੋਂ ਨੂੰ ਦੋ 95,000 ਦੀ ਛੱਡ ਦਾਂਗੇ ਜੀ ਅੱਛਾ ਚੱਲ ਤੇਰੀ ਮਰਜ਼ੀ ਆ ਆ ਜਾ ਅੱਗੇ ਆ ਜਾ ਹੁਣ ਦਿਖਾਉਂਦੇ ਆ ਸਾਨੂੰ ਜਿਹੜੀ ਆਪਾਂ ਚੀਜ਼ ਸ਼ੁਰੂ 'ਚ ਦੱਸਿਆ ਸੀ ਨਾ ਤੈਨੂੰ ਵੀ ਜਿਹੜੀ ਚੰਗੀ ਚੀਜ਼ ਆ ਚੰਗੀ ਜਾਤ ਦੀ ਮੈਂ ਦੇਖੋ ਆਹ ਦੇਖੋ ਸਵੇਰੀ ਸੂਈ ਹੈ ਇਹ ਤੇ ਬੋਲਾ ਮਿਲਿਆ ਕੱਢਿਆ ਤੇ ਬੱਚਾ ਟੰਗਾਇਆ ਨਾ ਬਾਈ ਟੰਗਾਇਆ ਬਾਈ ਜੇ ਆਪਾਂ ਤੁਹਾਨੂੰ ਕਹੀਏ ਵੀ 5 ਕਿਲੋ ਬੋਲਾ ਕੱਢਤਾ ਉਹ ਵੀ ਗਲਤ ਹੋ ਜੂ ਗੱਲ ਇਹ ਬੱਚਾ ਮੈਂ ਬਾਈ ਨੇ ਜ਼ਰੂਰ ਕਹਿਤਾ ਸੀ ਮੈਂ ਚੰਗਾ ਦੀ ਇਹਨੂੰ ਤੋੜ ਕੇ ਦਿਖਾ ਦੇ ਬਾਈ ਇੱਕ ਵਾਰੀ ਮੈਂ ਵੀ ਬਾਡੀ ਬੂਡੀ ਫੁੱਲ ਡਬਲ ਹੈ ਜੀ ਬਾਕੀ ਲੇਵਾ ਨਹੀਂ ਮਿਲਦਾ ਇਹਦੇ ਨਾਲ ਤਾਂ ਤੁਸੀਂ ਲੇਵਾ ਦੇਖ ਲਓ ਪਿੱਛੋਂ ਇਹਨੂੰ ਤੋੜ ਦਿਓ ਜੀ ਪੱਕੇ ਪੱਕੇ ਜੇ ਤੋੜ ਦੀ ਜੇ ਮੈਂ ਤਾਂ ਦੇਖੋ ਥਣ ਥਨੋਟ ਦੇਖ ਲਓ ਜੀ ਤੁਸੀਂ ਪੂਰਾ ਬਿੱਠੀ ਤੇ ਲੱਗਿਆ ਹੋਇਆ ਤੇ ਮੋਟੀ ਚਵਾਈ ਇੱਕ ਜ਼ਰੂਰ ਇਹ 'ਚ ਬਚੀ ਜ਼ਰੂਰ ਹੈ ਸਾਈਡ 'ਤੇ ਉਹ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਅਤੇ ਉਹ ਬਾਈ ਕਹਿੰਦਾ ਆਪਣੇ ਪਿਛਲੇ ਸੂਏ ਵੀ ਆਪਣੇ ਘਰ ਦੀ ਝੋਟੀ ਇਹ ਉਹ ਚੱਲਦੀ ਨਹੀਂ ਹੈਗੀ ਕਿਉਂ ਅਸੀਂ ਆਉਣ ਸਾਰ ਬਾਈ ਨੂੰ ਪੁੱਛਿਆ ਜ਼ਰੂਰ ਹੈ ਪਹਿਲਾਂ ਮਾਂ ਬਚੀ ਬਾਈ ਚੱਲਦੀ ਤਾਂ ਨਹੀਂ ਇਹਦਾ ਕਹਿੰਦਾ ਕੋਈ ਚੱਕਰ ਨਹੀਂ ਆਟੋਮੈਟਿਕ ਜਦੋਂ ਬੋਲੇ 'ਚ ਹੁੰਦੀ ਹੈ ਥੋੜ੍ਹਾ ਜੋਸ਼ ਡੇਗ ਦਿੰਦੀ ਹੈ ਅਤੇ ਇਹਦੇ ਸਰਾਖ ਸਰੂਖ ਕੋਈ ਨਹੀਂ ਚੱਲਦੀ ਨਹੀਂ ਹੈਗੀ ਇਹ ਅਤੇ ਆਟੋਮੈਟਿਕ ਉੱਪਰ ਚੜ ਜਾਣਾ ਇਹਨੇ 1-2 ਦਿਨਾਂ 'ਚ ਪਰ ਕਿਉਂਕਿ ਹੁਣ ਜੋਸ਼ ਡੇਗਿਆ ਹੋਇਆ ਤਾਂ ਕਰਕੇ ਹੋਇਆ ਬਾਕੀ ਤੁਸੀਂ ਲੇਵਾ ਨਹੀਂ ਇਹਦੇ ਨਾਲ ਤਾਂ ਮਿਲਣਾ ਮੈਂ ਇਹਨੂੰ ਤੁਸੀਂ ਲੇਵੇ ਦੀ ਅੱਗੇ ਪਿੱਛੇ ਗਾੜੀ ਪਿਛਾੜੀ ਦੀ ਐਨ ਪੂਰੀ ਕੰਮ ਦੀ ਝੋਟੀ ਆ ਤੇ ਬਾਕੀ ਧਾਰਾਂ ਮਾਰ ਕੇ ਦਿਖਾ ਦੇ ਬਾਈ ਇਹਦੀਆਂ ਧਾਰਾਂ ਮਾਰ ਤੋ ਬਾਈ ਆ ਵੀ ਮਾਰ ਲਾ ਕੋਈ ਤਾਂ ਕੋਈ ਨਾ ਬੱਚਾ ਦਾ ਲਾ ਲਵੇ ਚੁੰਗਲੂ ਆ ਬੱਚਾ ਚੁੰਗਲੂ ਰੱਜਿਆ ਹੋਇਆ ਚੁੰਗਲੂ ਕਰਾਂ ਬਾਡੀ ਬੁੱਡੀ ਤੁਸੀਂ ਦੇਖ ਲਓ ਸੱਜਣੇ ਫੁੱਲ ਐਨ ਵੱਡੀ ਬੇਲ ਦੀ ਝੋਟੀ ਆ ਜੇ ਆਪਾਂ ਤੁਹਾਨੂੰ ਕਹੀਏ ਵੀ ਹਲੇ ਅੱਜ ਤਾਜ਼ੀ ਸੂਈ ਕਿਹੜਾ ਨਹੀਂ ਸੂਏ 'ਚ ਪਸ਼ੂ ਥੋੜ੍ਹਾ ਕਮਜ਼ੋਰ ਮਹਿਸੂਸ ਕਰਦਾ ਪਰ ਇਹਨੂੰ ਕੋਈ ਚੱਕਰ ਇਹ ਸੂਏ ਕਿਹੜੇ ਆ ਬਾਈ ਬਾਈ ਤੀਜਾ ਸੂਆ ਹੈ ਨਾ ਅੱਛਾ ਤੀਜਾ ਸੂਆ ਹੈ ਨਾ ਘਰੇ ਚੋਈ ਵੀ ਆਪਣੀ ਅਸਲ ਤੀਜੇ ਕ ਸੂਏ ਜਾ ਕੇ ਬਣਦਾ ਹੈ ਨਾ ਦੁੱਧ ਜਾਂ ਚੰਗਾ 15 ਲੀਟਰ ਬਈ ਦੁੱਧ ਦੇ ਦਿੰਦੀ ਆ ਅੱਛਾ ਤੇ ਆ ਜਿਹੜੀ ਬਚੀ ਆ ਦੀ ਆਪਾਂ ਗਾਰੰਟੀ ਫੁੱਲ ਦਵਾਂਗੇ ਤੇ ਇਹ ਸੂਆ ਤਾਂ
ਤਿਆਰ ਹੋ ਜਾਂਦੀ ਆ ਜੇ ਆਪਾਂ ਚੰਗਾ ਦੁੱਧ ਛੱਡ ਕੇ ਪਾਲਦੇ ਹਾਂ ਇੱਕ ਨਹੀਂ ਦੋ ਜਾਨਵਰ ਜਾਂਦੇ ਨੇ ਤੁਹਾਡੇ ਘਰੇ ਕਿਉਂਕਿ ਜੇ ਆਪਾਂ ਚੰਗੇ ਦੁੱਧ ਵਾਲੀ ਮੈਂਸ ਲੈਂਦੇ ਹਾਂ ਬਈ ਉਹਦੇ ਗੈਰ ਕੱਟੀ ਦੇਖੋ ਤਾਂ ਚੰਗੇ ਸੀਮੇ ਸੂਮ ਲਵਾਇਆ ਹੋਇਆ ਹੁੰਦਾ ਜਦੋਂ ਕੱਟੀ ਉਹਦੇ ਨੇ ਉਹ ਚੰਗੀ ਅੱਗੇ ਹੀ ਵੱਧਦੀ ਜੇ ਇਹ 16 ਕਿਲੋ ਕੱਢੂਗੀ ਅੱਗੇ ਕੱਟੀ ਨੇ ਪਹਿਲਾਂ ਨੇ ਦੇ ਦੇਣਾ 13-14 ਕਿਲੋ ਦੁੱਧ ਕਿਉਂਕਿ ਇਹੀ ਜੀ ਕੱਟੀ 2-2.5 ਸਾਲ ਦੀ ਸੂ ਪੈਣਾ ਇਹਨੇ ਕੱਟੀ ਨੇ ਉਹ ਚੁਸਤ ਚਲਾ ਕੇ ਕੱਟੀ ਪੂਰੀ ਹਾਂਜੀ ਹਾਂਜੀ ਚੱਕਰ ਪੈਂਦਾ ਬਈ ਥੋੜਾ ਜਿਹਾ ਜਿਹੜਾ ਆਪਾਂ ਸੀਮਨ ਭਰਾਉਣੇ ਤਾਂ ਡਾਕਟਰ ਨੂੰ ਕਹਿ ਦਿੰਦੇ ਬਈ ਆਪ ਦੇ ਹਿਸਾਬ ਨਾਲ ਕੋਈ ਥੋੜਾ ਜਿਹਾ ਆਪ ਹੀ ਚੰਗਾ ਭਰਦੇ ਉਹਦੇ ਤੇ ਆਪਾਂ ਨੂੰ ਥੋੜੀ ਜਿਹੀ ਗੌਰ ਕਰਨੀ ਬਣਦੀ ਆ ਥੋੜ੍ਹੀ ਜਿਹੀ ਆਪ ਨੌਲੇਜ ਰੱਖਾਂਗੇ ਤਾਂ ਜਾ ਕੇ ਨਸਲ 'ਚ ਥੋੜ੍ਹਾ ਸੁਧਾਰ ਹੋਊਗਾ ਨਹੀਂ ਤਾਂ ਫਿਰ ਤੁਸੀਂ 7-8 ਕਿੱਲੀ ਘਰੇ ਚੋਣੀਆਂ ਨੇ ਉਹ ਆਪਾਂ ਚੋਂਦੇ ਆਉਂਦੇ ਹਾਂ ਪਹਿਲਾਂ ਤੋਂ ਚੋਈ ਜਾਣੀਆਂ ਨੇ ਅੱਗੇ ਕਣਕ ਦੇਖ ਲਓ ਹੁਣ 25 ਰੁਪਏ ਕਿੱਲੋ ਹੋ ਗਈ ਅਤੇ ਦਾਣਾ ਫਾਣਾ ਫੀਡ ਫੂਡ ਬਹੁਤ ਮਹਿੰਗਾ ਬਈ 12-13 ਤੋਂ ਘੱਟ ਮੈਂ ਨਾਲ ਗੁਜ਼ਾਰਾ ਨਹੀਂ ਹੈਗਾ ਕਿਸੇ ਦਾ ਜੇ ਆਪਾਂ ਕਹੀਏ 7-8 ਕਿੱਲੋ ਵਾਲੀ ਮੈਂ ਨਾਲ ਤਾਂ ਇੱਕ ਗੱਲ ਕਰ ਆਪਣੇ ਘਰ ਦਾ ਰਾਸ਼ਨ ਪਾਣੀ ਥੋੜ੍ਹਾ ਸਵੇਰੀ ਸੂਈ ਆ ਜੀ ਇਹ ਬੱਚੇ ਨੀ ਚੁੰਘਿਆ ਹੋਇਆ ਪਹਿਲਾਂ ਜੋਸ਼ ਬਹੁਤ ਡਿੱਗਿਆ ਮੈਂ ਬੋਲੇ ਚ ਬੋਲਾ ਵੀ ਖਾਲੀ ਕਰਕੇ ਹੌਲੀ ਹੌਲੀ ਖਾਲੀ ਕਰੀਏ ਇਹਨੂੰ ਇੱਕ ਦੋ ਦਿਨਾਂ ਜਾ ਨਾ ਬਾਈ ਹੌਲੀ ਹੌਲੀ ਖਾਲੀ ਕਰਾਂਗੇ ਦੁੱਧ ਵਾਲੀ ਮੈਂ ਇਹਨੂੰ ਜਦੋਂ ਆਪਾਂ ਇੱਕੋ ਲਖਤ ਖਾਲੀ ਕਰਦੇ ਹਾਂ ਥੋੜ੍ਹਾ ਜਿਹਾ ਮਾਰ ਲਓ ਵੀਰੇ ਧਾਰਾਂ ਪੂਛ ਪਾਂਛ ਵੀ ਕਾਲੀ ਆ ਤੇ ਕੀ ਦੇਖ ਦਿਖਾ ਦੇ ਜੈਡ ਬਲੈਕ ਆ ਜਿਵੇਂ ਕੋਈ ਮੱਥੇ ਤੇ ਵੀ ਬੱਲ ਬੁੱਲ ਨਹੀਂ ਹੈਗਾ ਆ ਗਈ ਪਾਣੀ ਲਿਆਵਾਂਗਾ ਬਾਈ ਡੱਬਾ ਜਿਹਾ ਮਾੜਾ ਜਿਹਾ ਆਈ ਨਹੀਂ ਅਜੇ ਮੈਂ ਇਸ ਮਾਰ ਕੇ ਤਾਰ ਤੂਰ ਤਾਂ ਠੀਕ ਹੈ ਜੀ ਛੱਡਲਾ ਛਿੱਟਾ ਨਹੀਂ ਹੈਗਾ ਕੋਈ ਜੇ ਆਪਾਂ ਤੁਹਾਨੂੰ ਕਹੀਏ ਬਾਕੀ ਮੇਨ ਚਵਾਈ ਦੀ ਹੁੰਦਾ ਜੋ ਚਵਾਈ ਚੰਗੀ ਹੈ ਨਾ ਪਸ਼ੂ ਦੀ ਆਟੋਮੈਟਿਕ ਦੁੱਧ ਉਹਨੇ ਕੱਢੇ ਦੇਣਾ ਬਾਕੀ ਥਣ ਚੰਗੀ ਕੁਆਲਿਟੀ ਦਾ ਲੱਗਿਆ ਹੋਇਆ ਇਹੋ ਜਿਹੀ ਗੱਲ ਨਹੀਂ ਉਹ ਤੁਹਾਡੇ ਸਾਹਮਣੇ ਵੀ ਮੇਨ ਗੱਲ ਇਹ ਥਣ 'ਚ ਨਾ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ ਇਹੋ ਜਿਹੇ ਮੁੱਠੇ ਵਾਲੇ ਥਣ ਦੀ ਦਾਬ ਦੂਬ 'ਚ ਨਹੀਂ ਆਉਂਦਾ ਹੈਗਾ ਮੇਨ ਗੱਲ ਅਤੇ ਬਾਕੀ ਇਹਦੀ ਆਪਾਂ ਮੁੱਲ ਪੁੱਛ ਲਾਂਗੇ ਬਾਈ ਨੂੰ ਆਇਆ ਬਾਈ ਅਤੇ ਮੈਂ ਤਾਂ ਜਿਹੜੀ ਦੇਖ ਲਈ ਦੁੱਧ ਵੀ ਓਟ ਵੀ ਦਿੰਦਾ ਤੂੰ ਕਹਿੰਦਾ 15-16 ਕਿੱਲੋ ਆਪਾਂ ਚੋਈ ਜਾਂਦੇ ਹਾਂ ਅਤੇ ਮੈਂ ਦੱਸਦੀ ਵੀ ਇਹੋ ਜਿਹੀ ਗੱਲ ਨਹੀਂ ਇਹਨੇ ਦੇ ਵੀ ਦੇਣਾ ਦੁੱਧ ਕਿਉਂ ਚੰਗੀ ਖੁਰਾਕ 'ਤੇ ਚੱਲੂਗੀ ਅਤੇ ਕਿੰਨਾ ਕੁ 1-1.5 ਮਹੀਨੇ ਪਹਿਲਾਂ ਛੱਡੀ ਸੀ ਬਾਈ ਇਹ ਬਾਈ 3 ਮਹੀਨੇ ਪਹਿਲਾਂ ਛੱਡੀ ਇੰਨਾ ਕੁ ਤਾਂ ਹੱਕ ਬਣਦਾ ਹੈ ਨਾ ਨਹੀਂ ਮੈਂ ਹਾਂ 3-1 ਮਹੀਨੇ ਜ਼ਰੂਰ ਪਹਿਲਾਂ ਛੱਡਿਆ ਕਰੋ ਕਿਉਂਕਿ ਵਿੱਚ ਸੱਜਣ ਉਹ ਕਿਲੋ ਕੁ ਦੁੱਧ ਚੋਂਦੇ ਰਹਿੰਦੇ ਨੇ ਤਾਂ ਉਹ ਅਗਲੇ ਸੂਏ 'ਤੇ ਦੁੱਧ 'ਤੇ ਬਹੁਤ ਅਸਰ ਪੈਂਦਾ ਅਤੇ ਹੁਣ ਇਹ ਆਪਾਂ ਕਿੰਨੇ ਦੀ ਦੇ ਦਾਂਗੇ ਬਾਈ ਵੀਰੇ ਮੁੱਲ ਤਾਂ 1,35,000 ਆ ਅੱਛਾ ਅਤੇ ਕਿੰਨੇ ਦੀ ਛੱਡ ਦਾਂਗੇ ਹੁਣ ਜੇ ਅੱਜ ਬੋਲੇ 'ਚ ਵੀ ਵਿਕਦੇ ਦੇਖੋ 5-7 ਹਜ਼ਾਰ ਖਵਾਵੇਂਗਾ ਵੀ ਹਾਂਜੀ 1,25,000 ਛੱਡ ਦਾਂਗੇ ਜੀ ਅੱਛਾ 1,25,000 ਕਹਿੰਦਾ ਆਪਾਂ ਲੈ ਲਾਂਗੇ ਅਤੇ ਜੇ ਤੁਹਾਨੂੰ ਮੈਂ ਕਹਾਂ ਵੀ ਓਟ ਦੀ ਨਹੀਂ ਮੈਂ ਉਹ ਰੁਪਈਏ ਵੀ ਓਟ ਦੀ ਆ ਸੂਏ ਜ਼ਰੂਰ ਤੀਜੇ ਜੇ ਤੁਹਾਨੂੰ ਤੁਸੀਂ ਕਹੋਗੇ ਵੀ ਝੋਟੀ ਨਹੀਂ ਹੈਗੀ ਝੋਟੀਆਂ 'ਚ ਪੈਂਦੀਆਂ ਸਰੀਰ ਦੀ ਬਣਤਰ ਜਿਹੜੀ ਉਹ ਕੋਈ ਮੰਝਾਂ 'ਚ ਨਹੀਂ ਹੈਗੀ ਉਹ ਸੂਆ ਜ਼ਰੂਰ ਤੀਜਾ ਅਤੇ ਬਾਕੀ ਤੁਸੀਂ ਫੋਨ ਨੰਬਰ ਆਪਾਂ ਬਾਈ ਦਾ ਲੈ ਲੈਂਦੇ ਹਾਂ ਨੰਬਰ ਲਾ ਕੇ ਪਿੰਡ ਹੈ ਟੱਲੇਵਾਲ ਖੁਰਦ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਮੇਨ ਹਾਈਵੇ 'ਤੇ ਹੈ ਲੈ ਨੰਬਰ ਬੋਲਦੇ ਬਾਈ ਆਪਣਾ 94-6 ਬਾਈ ਹਾਂਜੀ 95-783 ਦੁਬਾਰਾ ਫਿਰ ਬੋਲਦੇ ਬਾਈ 94-6 95-783 ਉਹ ਸੱਜਣਾਂ ਦਾ ਬੋਲਦੇ ਨਾਲ ਹਿੱਸੇਦਾਰਾਂ ਦਾ ਆਪਣਾ ਅੱਛਾ ਠੀਕ ਹੈ ਚੱਲ ਕੋਈ ਗੱਲ ਨਹੀਂ ਠੀਕ ਹੈ ਜੀ ਮਿੱਤਰੋ ਅੱਜ ਦਿਖਾਈਆਂ ਨੇ ਤੁਹਾਨੂੰ ਆਪਣੇ 4 ਝੋਟੀਆਂ ਵਿੱਚ 3 ਦਰਮਿਆਨੇ ਰੇਟ ਦੀਆਂ ਨੇ ਇੱਕ ਹਾਈ ਲੈਵਲ ਦੇ ਉਹਦੇ ਰੇਟ ਹਾਈ ਹੈ ਜੀ ਉਹਦੀ ਕੁਆਲਿਟੀ ਵੀ ਹਾਈ ਹੈ ਬਈ ਇਹੋ ਜਿਹੀ ਗੱਲ ਨਹੀਂ ਅਤੇ ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹਾਂਗੇ ਅਤੇ ਕੱਲ੍ਹ ਨੂੰ ਕਰਾਂਗੇ ਆਪਾਂ 20 ਝੋਟੀਆਂ ਦੀ ਵੀਡੀਓ ਪਿੰਡ ਆਪਣਾ ਲੋਹਾ ਖੇੜਾ ਜ਼ਿਲ੍ਹਾ ਸੰਗਰੂਰ ਪੈ ਜਾਂਦਾ 20 ਝੋਟੀਆਂ ਹੋਣਗੀਆਂ ਉਹ ਬਾਈ ਦੇ ਕੋਲ ਅਤੇ ਇਹ ਵੀ ਝੋਟੀ ਆਸ ਲੈ ਇਹਨੂੰ ਲਾ ਲਿਓ ਨੰਬਰ ਠੀਕ ਹੈ ਜੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ